कोई इदां दी दवाई भी है कि असीं अपनी उमर बढ़ा लईए? लाइफ स्टाइल मैनेजमेंट है जिहड़ी कि प्रूवन चीज़ां ने, इन्हां ने तुहाडी जिंदगी लंबी करनी करनी है। असीं तां इह चाहुंदे हां कि साडी उमर तां 100 साल हो जाए, लेकिन असीं करिए कुछ ना। असीं बड़े लक्की हाँ, अपने आप में असी समझते नहीं, असी सोचते हैं बाहरले बहुत सोहना खाना खाते, नहीं असी अच्छा खाना खाते हैं। प्रोसैस फूड नू अपनी जिंदगी चो माइनस कर दिए तो असी जिहड़ी जिंदगी वाली लाइन उहनू प्लस कर सकते। प्रोसैस फूड कटाओ, सॉफ्ट ड्रिंक्स कदे ना पियो। उहनां दा रिस्क ते मर्दां दा रिस्क बराबर है, फिर भी औरतां तकरीबन औसतन 2 साल वध जांदियां। कोई फार्मूला है कि स्ट्रेस आवे ना? तुहाडे जीन्स किन्ने माड़े होण जे तुसीं वेट कंट्रोल कर रखा, कोई बीमारी नहीं होंदी, ना शुगर होएगा, ना ब्लड प्रेशर होएगा, ना लिवर दी बीमारी होएगी। सब तो वड्डा कारण आदमी नूं मारदा की है? दवाइयां किसी चीज़ का हल हो सकदी है ना? एड्स आंदी है, ना कोई होर बीमारी आंदी है। अपनी जिंदगी का की कड़ा फार्मूला दसोंगे? हुण तक माशाल्लाह तुसीं बिल्कुल फिट फाट हो, की फार्मूला, एक सूत्र की अपनाया होया तुसीं जिंदगी च? अखीरला साह होना है ये नहीं पता, सो हरेक दिन नूं अखीरले दिन वांग जीओ। सत श्री अकाल जी, हकीकत टीवी पंजाबी देख रहे साढ़े सारे दर्शकों का स्वागत, मैं हाँ कासिफ फारूकी। अज तुहाडे नाल एक बड़ा ही इंट्रस्टिंग टॉपिक, बड़ी ही निघी शख्सियत दे नाल असी विचारन जा रहे हैं। उम्र किन्नी होनी चाहीदी है अजोके समय दे विच? कोई कह रहा है कि 50 साल, कोई कह रहा है कि 60 साल, तो कोई कह रहा है कि जेकर असी 70 तक पहुँच गए तो काफ़ी होंदी है। पर असल इस वेले उम्र किन्नी होनी चाहिए है और किवें होनी चाहिए और किवें की जा सकती है, इन सारिया गलों पर असं अज थोड़ी मुलाकात करवा जा रहे हैं डॉक्टर गुरपाल सिंह होर के नाल, जिहड़े कि रजिंद्रा हस्पताल दे विच बतौर मेडिसन प्रोफेसर दे तौर पर अपनी ड्यूटी निभा रहे ने। बड़ी निघी शख्सियत ने, बहुत रुचिपूर्ण उन्होंने गल्लां साढ़े नाल सांझियां कीतियां, तो सानूं लग्गिया कि ये गल्लां तुहाड़े नाल भी जिहड़ियां असी कैमरे के उत्ते कीतियां जाणे चाहिए ने। डॉक्टर साहब, पहली बार तुसी हकीकत टीवी पंजाबी ते दर्शकों नाल रूबरू हो रहे हो, बहुत बहुत स्वागत है जी, और सानूं बहुत खुशी है इस चीज़ की। धन्यवाद जी, बहुत बहुत। डॉक्टर साहब, पहला सवाल आप उतों ही शुरू कर लैंदे हां जिथे आप पहला डिस्कस कर रहे सी कि अज उम्र किन्नी मन्नी जावे आम इंसान की, समझ नहीं आता। कोई कहिंदा जी मैं 50 पार कर गया तो बहुत है, कोई कह रहा है कि मैं 60 पहुँच गया तो बहुत है, तो कई कहिंदे कि 100 साल तो बाद भी मेरी जिंदगी है। हुण उम्र का जिथे तक हिसाब है, दो चीज़ा मैं हमेशा कहना हुंदा कि एक हुंदी है क्वांटिटी ते एक हुंदी है क्वालिटी ऑफ लाइफ। अजकल असी तुसी आम देखिया होना, असी गल करते एयर क्वालिटी इंडेक्स AQI, रोज़ अखबारों च आता जी 400 हो गया, 500 हो गया, कि क्वालिटी एयर की किन्नी है। जिनी AQI बैड है वो साढ़े सारे लिए बैड है जी। हुण इस तरीके नाल मैं कहां कि जे असी उम्र देखनी होए उन्हूं कहने असी प्रोडक्टिव उम्र, कि जो असी समाज नूं दे सकते हैं ते किन्नी उम्र तक दे सकते हैं वो तो उम्र है जीन जोगी। क्या बात है, क्या बात है। छोटे साहबजादे जे असी लईए ते 7 ते 9 साल की प्रोडक्टिव एज सी। गुरु गोबिंद सिंह जी 42 साल ते कोई जान की उम्र नहीं सी, बट मोस्ट प्रोडक्टिव। जो वो बदला लिया गए उन्नी जी उम्र के विच, वो लोग 100 साल 150 साल रह के भी ना बना सके। इस करके प्रोडक्टिव एज ते मैं थोड़ा कॉन्सैप्ट उपर गल करना चाहूँगा, क्वालिटी ऑफ लाइफ। जे असी क्वांटिटी की गल करिए ते जदों साडा देश आज़ाद होया सी एवरेज लाइफ स्पैन अराउंड 45 to 46 साल सी एवरेज। ये हुंदा सी कि कई लोग 90 भी जीउंदे सी, कई 70 भी, कहन नूं कहानियां ने जी 100 भी टप्पे होए ने, लेकिन एवरेज लाइफ स्पैन 40-47। बच्चे जड़े हुंदे सी वो बहुत छोटी उम्र दे विच, अंडर 5 जड़े बच्चे सी उन्हां दी डैथ्स हो जाए करदे सी बहुत ज़्यादा। रीज़न सी कि वो बीमारियां जड़ियां हुण असी प्रिवेंट कर सकते हैं, वैक्सीन प्रिवेंटेबल डिजीजेस। खसरे नाल लखां बच्चे चले जाते सी, टट्टियां उल्टियां नाल, रुबैला नाल, मम्प्स नाल, ये बीमारियां ना, फिर TB नाल। हुण ये होगी कि लाइफ स्पैन हौली हौली मेडिकल एडवांसिस होंदे हुए
अज इंडिया दे विच एवरेज लाइफ स्पैन जिहड़ा है अप्रोक्सीमेटली 77-75 ईयर्स है। औरतों विच 2 साल वध हुंदा मर्दां नालों क्योंकि उन्हां दे हॉर्मोन प्रोटेक्टिड हुंदा टिल दी टाइम उन्हां दे हॉर्मोन प्रोडक्शन अच्छी हुंदी आ, मतलब कि मीनोपॉज तो पहलां दे आर वेरी वैल प्रोटेक्टिड बाई देयर हॉर्मोनस, लेकिन उस तो बाद उन्हां दा रिस्क ते मर्दां दा रिस्क बराबर है। फिर भी औरतां तकरीबन औसतन 2 साल वध जिउंदियां ने। उहदा रीज़न ही ये है कि जो असी कहने आ कि इसनूं हार्ट की बीमारी हो गई आदमी नूं, उहदे 2-3 रीजनस ने। एक के मेल्स दा रिस्क ही ज़्यादा हुंदा है हार्ट की बीमारी का। सैकेंड वो कुछ इस तरह के काम ने जिवें समोकिंग है, मेल्स भी बहुत कॉमन है ऑल दो कई एरियाज़ ने, क्योंकि मैं अपनी पढ़ाई रोहतक की है हरियाणे तो उत्थे फीमेल स्मोकिंग बहुत है। लेकिन हुण अजकल दी जनरेशन देखिए तो आप हुक्का बार से स्मोकिंग एक फैशन की तरह आती जा रही है, जिहड़ी कि अज तो 15-20 साल बाद लेडीज़ विच भी औरतों विच भी जिहड़ियां हुण बचियां ने उन्हां विच हार्ट की बीमारी मर्दां वांग ही आन लगेगी। इस तरीके नाल शराब दी वरतों मर्दां च वाधा है, मोटापा वाधा है, वो जिहड़ियां रीजनस ने कि फैट जमा हो जाता है, एथेरोस्क्लेरोसिस कहते हैं असीं टैक्निकल भाषा च, भी नाड़ा छोटियां हो जांदियां ने जदों बंद हो जाए हार्ट अटैक हो जाता। सो मर्दां दे विच रिस्क ज़्यादा हुंदा जदों तक फीमेल्स दे विच ईस्ट्रोजन हारमोन हुंदा है, जदों तक उन्हां दा मीनोपॉज नहीं हुंदा 45-50 साल उदों तक वह इस हार्ट की बीमारी तो बचियां रहिंदियां ने। लेकिन उस तो बाद रिस्क मर्दां जिन्ना हुंदा हौली हौली हो जाता। इंडिपेंडेंटली देखा जाए तो औरतां तकरीबन 2 साल मर्दां नालों वध जांदियां ने। यह तो एक पॉइंट होगी क्वांटिटी ऑफ लाइफ। दुनिया भर च जे असीं देखिए वैसटर्न वर्ल्ड वल नज़र मारीे यूरोप के कंट्रीज वाल नज़र मारीे तो तुम आम देखोगे 90-95 साल के हैल्दी बंदे तुरते फिरते दिखते। वो की करने डॉक्टर साहब जापान दे विच सेंचुरियां दा ढेर है, 100 तो टप्पे होए ने बंदे। जापान दे गेंकी एरिया तो बड़ा मशहूर है इस चीज लई। बिल्कुल, हुण उहदे कई सारे कारण ने, जिवें कि सब तो वड्डा कारण आदमी नूं मारदा की है स्ट्रेस, जिहड़ा कि सब तो घट रेकोगनाइज चीज है कि स्ट्रेस जिहड़ा है वह जिंदगी नूं छोटा करदा, ये बनी बनाई चीज़ है। ते भारतीयों बारे बड़ी मशहूर जी कहानी है, तुसी कई बारी सुनी होनी है, मैं रिपीट भी कर देना अपनी ऑडियंस लई कि तुसी जे हांगकांग दी मार्केट च जाओ ना उत्थे लाइव रखे हुंदे ने उन्होंने एनिमल्स, भी तुसी चूज करो जी केड़ा खाना है। ते एक इसे तरह स्टॉल ते एक इंडियन गया, उन्हें देखा जी केकड़े पए ने, आ जी ये जापान तो ने, ये वियतनाम तो ने, ये जी कोरिया तो ने, आ भारत तो ने। हुण देखिया सारे दे उपर लिड्स ढक्कन ते इंडिया वाले जार दे उपर ये खुला। वो कहिंदा भी ये की कहानी है, ये निकल जाणगे। कहिंदे ना ना ना, ये भारती ने, जिहड़ा उपर चढ़दा 6 उहनूं खिच के थले लाउंदा। ये इहनां दी फितरत है। अच्छा, ये नहीं निकलण नहीं दिंदे किसे नूं। सो एक्सेल कोई इंडिया साढ़े देश च करता, उहदियां लत्तां खिच्चण वाले इन्ने लोग ने कि अपनी लाइन वड्डी करन दी बजाय दूजे दी लाइन मटा के छोटी करनी वह सौखा समझते हैं। फिर इत्थे अजीब तरह नाल लोगों नूं ईगो दियां प्रॉब्लम्स ने, कुर्सी दी ईगो, पैसे दी ईगो, पोजिशन दी ईगो। ਤੁਸੀਂ ਦੇਖੋ ਇੱਕ ਇਨਸਾਨ, ਮੈਂ ਦੁਨੀਆ ਭਰ ਦੇ ਵਿੱਚ ਵਿਚਰਨ ਦਾ ਮੌਕਾ ਮਿਲਿਆ ਜੀ, ਪੋਲੀਟੀਸ਼ੀਅਨਸ ਨੂੰ ਵੀ ਮਿਲੇ, ਪੁਲਿਸ ਅਫਸਰਾਂ ਨੂੰ ਵੀ ਮਿਲੇ, ਮਿਊਨਸਪੈਲਿਟੀ 'ਚ ਕੰਮ ਕਰਦੇ ਬੰਦੇ, ਮੇਅਰ, ਪ੍ਰਾਈਮ ਮਿਨਿਸਟਰ, ਮਿਨਿਸਟਰ ਤੱਕ ਮਿਲੇ ਜੀ। ਜਿਹੜੀ ਸਿੰਪਲੀਸਿਟੀ ਉਹਨਾਂ 'ਚ ਹੈ, ਜਿਹੜਾ ਉਹ ਸਮਝ ਸਕੇ ਨੇ ਹਿਊਮੈਨਿਟੀ ਨੂੰ, ਇਨਸਾਨੀਅਤ ਨੂੰ, ਕਿ ਜੀਣਾ ਕਿਵੇਂ ਹੁੰਦਾ, ਜਿਵੇਂ ਹਰ ਕੋਈ ਜੀਂਦਾ, ਆਪਣਾ ਉੱਠੋ, ਕੰਮ ਕਰੋ, ਜੋ ਤੁਸੀਂ ਚਾਹੀਦਾ ਉਹ ਤੁਹਾਨੂੰ ਕਮਾਉਣਾ ਪਏਗਾ, ਉਹ ਤੁਹਾਨੂੰ ਗਿਫਟ ਨਹੀਂ ਮਿਲੇਗਾ, ਉਹ ਤੁਹਾਨੂੰ ਕਮਾਉਣਾ ਪਏਗਾ। ਬਹੁਤ ਵੱਡੀ ਜ਼ਿੰਦਗੀ ਦਾ ਫਲਸਫਾ ਤੁਸੀਂ ਦੱਸ ਰਹੇ ਹੋ। ਸੋ ਆਪਣੇ ਦੇਸ਼ ਦੇ ਵਿੱਚ ਇੱਕ ਆਦਤ ਪੈ ਚੁੱਕੀ ਹੈ ਵੀ ਜਿਵੇਂ ਮੈਂ ਉੱਚੇ ਰੁਤਬੇ 'ਤੇ ਜਾਵਾਂ, ਮੇਰੇ ਥੱਲੇ ਜਿਹੜੇ ਲੋਕ ਨੇ
ਸੋ ਕਾਲਡ ਕਿਉਂਕਿ ਅਸੀਂ ਗ੍ਰੇਡਿੰਗ ਕੁਛ ਇਸ ਤਰ੍ਹਾਂ ਕਰ ਲਈ ਹੈ ਕਲਾਸ 1 ਹੈ ਕਲਾਸ 2 ਕਲਾਸ 3 ਕਲਾਸ 4 ਜੀ ਜੀ ਕੁਛ ਅਸੀਂ ਸਦੀਆਂ ਤੋਂ ਚੱਲਦੇ ਸੀ ਜਿਹੜਾ ਅਸੀਂ ਜਾਤ ਪਾਤ ਦੇ ਵਿਧਾ ਹਿਸਾਬ ਨਾਲ ਅਸੀਂ ਵੰਡ ਲਈਆਂ ਜੀ ਜੀ ਜੋ ਬੜਾ ਗਲਤ ਸੀ ਅਸੀਂ ਅੱਜ ਦੇ ਜ਼ਮਾਨੇ 'ਚ ਇਹ ਵੰਡ ਲਈਆਂ ਤੁਸੀਂ ਮੈਕਡੋਨਲਡ ਜਾਓ ਤੁਸੀਂ ਕਿਸੇ ਜਗ੍ਹਾ ਜਾਓ ਕੁਛ ਕਲਚਰ ਬਾਹਰਲੇ ਲਿਆ ਤੁਸੀਂ ਕਦੇ ਸੁਣਿਆ ਵੀ ਇਹ ਝਾੜੂ ਮਾਰਦਾ ਹੈ ਅਤੇ ਇਹ ਕਲਾਸ 4 ਹੈ ਉਹਨੂੰ ਕੀ ਕਹਿੰਦੇ ਨੇ ਹੀ ਇਜ਼ ਕਲੀਨਿੰਗ ਐਗਜ਼ੈਕਟਿਵ ਕਿੰਨੀ ਇੱਜ਼ਤ ਅਤੇ ਮਾਣ ਵਾਲਾ ਕੰਮ ਹੈ ਉਸਨੂੰ ਵੀ ਇੱਜ਼ਤ ਮਿਲੀ ਕਿ ਮੈਨੂੰ ਇਹ ਨਹੀਂ ਕਿਹਾ ਗਿਆ ਵੀ ਤੂੰ ਝਾੜੂ ਪੋਚੇ ਮਾਰਨ ਵਾਲਾ ਬੰਦਾ ਅਸੀਂ ਸਰਕਾਰੀ ਦਫ਼ਤਰਾਂ ਜਾਂਦੇ ਤਾਂ ਕੀ ਕਿਹਾ ਜਾਂਦਾ ਉਹ ਇੱਕ ਪੀਅਨ ਹੈ ਇੱਕ ਝਾੜੂ ਵਾਲਾ ਹੈ ਇੱਕ ਪੋਚੇ ਲਾਉਣ ਵਾਲਾ ਬੰਦਾ ਹੈ ਸੋ ਉਹਨਾਂ ਨੂੰ ਡਿਗਨਿਟੀ ਨਹੀਂ ਦੇਣੀ ਜਦਕਿ ਅਸੀਂ ਹਰ ਇੱਕ ਕੰਮ ਬਰਾਬਰ ਹੈ ਅਸੀਂ ਕੀ ਕਰ ਰਹੇ ਹਾਂ ਵੀ ਆਰ ਵਰਕਿੰਗ ਕੰਮ ਕਰ ਰਹੇ ਹਾਂ ਸੋ ਡਿਗਨਿਟੀ ਹੋਣੀ ਬੜੀ ਜ਼ਰੂਰੀ ਹੈ ਅਸੀਂ ਦੂਸਰੇ ਬੰਦੇ ਨੂੰ ਉਹਦੀ ਡਿਗਨਿਟੀ ਖੋਹਨੇ ਹਾਂ ਇਹ ਸਾਰੇ ਲੰਮੀ ਉਮਰ ਦੇ ਰਾਜ਼ ਨੇ ਮੈਨੂੰ ਲੱਗਦਾ ਜੋ ਤੁਸੀਂ ਜੇ ਅਸੀਂ ਹਰ ਕਿਸੇ ਨੂੰ ਮਾਣ ਸਤਿਕਾਰ ਦੇਈਏ ਅਤੇ ਰਿਟਾਇਰਮੈਂਟ 58 ਅਤੇ 60 ਤੋਂ ਬਾਅਦ ਹਰੇਕ ਆਦਮੀ ਇੱਕੋ ਸਟੇਟਸ 'ਤੇ ਹੁੰਦਾ ਇਹ ਸਮਝ ਲਈਏ ਵੀ ਜੇ ਸਲਾਮਾਂ ਅੱਜ ਪੈਂਦੀਆਂ ਨੇ ਉਹ ਕੁਰਸੀ ਨੂੰ ਨੇ ਜਦੋਂ ਸਲਾਮਾਂ ਤੁਹਾਡੇ ਕਰੈਕਟਰ ਨੂੰ ਤੁਹਾਡੇ ਇੰਟਲੈਕਟ ਨੂੰ ਤੁਹਾਡੀ ਨੌਲੇਜ ਨੂੰ ਪੈਣ ਲੱਗ ਗਈਆਂ ਉਹ ਅਸਲੀ ਕਮਾਈ ਹੈ ਨਾ ਕਿ ਉਹ ਕਮਾਈ ਹੈ ਜਿਹੜੀ ਅੱਜ ਕੁਰਸੀ 'ਤੇ ਬੈਠੇ ਹੋ ਅਤੇ 100 ਬੰਦੇ ਸਲਾਮ ਮਾਰਦੇ ਨੇ ਕੱਲ੍ਹ ਤੁਸੀਂ ਕੁਰਸੀ ਤੋਂ ਉਤਰ ਗਏ ਤਾਂ ਕਿਸੇ ਨੇ ਪਛਾਣਨਾ ਵੀ ਨਹੀਂ ਸੋ ਡਾਕਟਰ ਸਾਹਿਬ ਇੱਕ ਅਗਲਾ ਸਵਾਲ ਇਹ ਹੈ ਤੁਸੀਂ ਮੈਡੀਸਨ ਖੇਤਰ ਦੇ ਵਿੱਚ ਆਉਂਦੇ ਹੋ ਦਵਾਈਆਂ ਨੂੰ ਬਹੁਤ ਚੰਗੇ ਤਰੀਕੇ ਨਾਲ ਸਮਝਦੇ ਹੋ ਕੋਈ ਇੱਦਾਂ ਦੀ ਦਵਾਈ ਵੀ ਹੈ ਕਿ ਅਸੀਂ ਆਪਣੀ ਉਮਰ ਵਧਾ ਲਈ ਉਸ ਤਰ੍ਹਾਂ ਸਦੀਆਂ ਤੋਂ ਲੋਕ ਕੋਸ਼ਿਸ਼ ਕਰਦੇ ਰਹੇ ਨੇ ਕਿ ਲੰਬੇ ਜੀ ਸਕੀਏ ਜੇ ਸਾਇੰਟੀਫਿਕਲੀ ਮੈਂ ਗੱਲ ਕਰਾਂ ਅੱਜ ਦੇ ਟਾਈਮ 'ਚ ਜੇ ਅਸੀਂ ਸੈਂਸਸ ਦੇ ਹਿਸਾਬ ਨਾਲ ਦੇਖੀਏ ਕੋਜ਼ਿਸ ਕੀ ਨੇ ਡੈਥ ਦੇ ਫਿਰ ਅਸੀਂ ਜੇ ਉਹਨਾਂ ਨੂੰ ਪ੍ਰੀਵੈਂਟ ਕਰ ਸਕੀਏ ਤਾਂ ਲੰਮੀ ਉਮਰ ਆਪੇ ਹੋਊਗੀ ਜੇ ਲੀਡਿੰਗ ਕੋਜ਼ਿਸ ਆਫ ਡੈਥ ਦੇਖੀਏ ਤਾਂ ਸਭ ਤੋਂ ਉੱਪਰ ਆਉਂਦਾ ਰੋਡ ਟ੍ਰੈਫਿਕ ਐਕਸੀਡੈਂਟ ਹੈਰਾਨ ਹੋ ਗਏ ਨਾ ਏਡਜ਼ ਆਉਂਦੀ ਹੈ ਨਾ ਕੋਈ ਹੋਰ ਬਿਮਾਰੀ ਆਉਂਦੀ ਹੈ ਸਭ ਤੋਂ ਉੱਪਰ ਆ ਜਾ ਕੇ ਆਉਂਦਾ ਰੋਡ ਟ੍ਰੈਫਿਕ ਐਕਸੀਡੈਂਟ ਜਿੰਨੀਆਂ ਜਵਾਨ ਮੌਤਾਂ ਸਾਡੇ ਦੇਸ਼ ਵਿੱਚ ਐਕਸੀਡੈਂਟ ਕਰਕੇ ਹੁੰਦੀਆਂ ਨੇ ਦੁਨੀਆ ਭਰ ਦੇ ਵਿੱਚ ਨਹੀਂ ਨੇ ਸੋ ਇੱਕ ਦੋ ਇੱਕ ਦੇਸ਼ ਸਾਡੇ ਤੋਂ ਮਾੜੇ ਵੀ ਹੋਣਗੇ ਗ੍ਰੀਸ ਵਰਗੇ ਜਿੱਥੇ ਡਰਾਈਵਿੰਗ ਸਾਡੇ ਤੋਂ ਵੀ ਮਾੜੀ ਨੇ ਪਰ ਇੱਥੇ ਟ੍ਰੈਫਿਕ ਲਾਅ ਫੋਲੋ ਨਾ ਕਰਨਾ ਕਿਉਂਕਿ ਟ੍ਰੈਫਿਕ ਲਾਅ ਕੋਈ ਪੜ੍ਹਾਇਆ ਹੀ ਨਹੀਂ ਜਾਂਦਾ ਕਦੇ ਸਕੂਲ 'ਚ ਤੁਸੀਂ ਸੁਣਿਆ ਵੀ ਇੱਕ ਟ੍ਰੈਫਿਕ ਲਾਅ ਦਾ ਕੋਈ ਸਬਜੈਕਟ ਤੁਸੀਂ 18 ਸਾਲ ਦੇ ਹੋਏ ਤਾਂ ਤੁਹਾਨੂੰ ਲੀਗਲ ਏਜ ਹੈ ਡਰਾਈਵਿੰਗ ਦੀ ਪਰ ਬੱਚੇ ਤੁਸੀਂ 14 ਸਾਲ 12 ਸਾਲ 'ਤੇ ਸਕੂਟਰਾਂ ਕਾਰਾਂ ਚਲਾਉਂਦੇ ਨੇ ਉਹਨਾਂ ਨੂੰ ਕਦੇ ਕਿਸੇ ਨੇ ਨਹੀਂ ਸਿਖਾਇਆ ਕਿ ਟ੍ਰੈਫਿਕ ਲਾਅ ਕਿਉਂ ਹੁੰਦੇ ਨੇ ਉਹ ਤੁਹਾਡੀ ਪ੍ਰੋਟੈਕਸ਼ਨ ਲਈ ਨੇ ਉਹ ਤੁਹਾਨੂੰ ਬਚਾਉਂਦੇ ਨੇ ਸੀਟ ਬੈਲਟ ਪਾਉਣੀ ਕਿਉਂ ਜ਼ਰੂਰੀ ਹੈ ਹੈਲਮਟ ਲਾਉਣਾ ਕਿਉਂ ਜ਼ਰੂਰੀ ਹੈ ਤੁਸੀਂ ਇੱਕ ਪੈਗ ਵੀ ਜੇ ਵਿਸਕੀ ਦਾ ਪੀ ਕੇ ਅਤੇ ਸਕੂਟਰ ਚਲਾ ਰਹੇ ਹੋ ਅਤੇ ਸੋਚ ਰਹੇ ਹੋ ਵੀ ਨਾ ਨਾ ਮੈਨੂੰ ਤਾਂ ਨਸ਼ਾ ਹੋਇਆ ਨਹੀਂ ਤੁਸੀਂ ਆਪਣੇ ਆਪ ਨੂੰ ਐਟ ਰਿਸਕ ਕਰ ਰਹੇ ਹੋ ਨਾਲ ਦੂਜਿਆਂ ਨੂੰ ਐਟ ਰਿਸਕ ਪਾ ਰਹੇ ਹੋ ਸੜਕਾਂ ਦੇ ਕਿਨਾਰੇ 'ਤੇ ਠੇਕੇ ਖੁੱਲ੍ਹੇ ਹੋਏ ਨੇ ਬੱਸਾਂ ਟਰੱਕਾਂ ਦੇ ਡਰਾਈਵਰ ਉੱਥੇ ਜਾ ਕੇ ਪਹਿਲਾਂ ਨਸ਼ੇ ਦਾ ਸੇਵਨ ਕਰਦੇ ਨੇ ਅਤੇ ਫਿਰ ਬੱਸ ਚਲਾਉਂਦੇ ਨੇ ਸੋ ਕਿੰਨਾ ਕੋਮਨ ਜੀ ਗੱਲ ਹੈ ਕਿ ਅਸੀਂ ਨਾ ਤਾਂ ਗੱਡੀ ਦੇ ਜਿਹੜੇ ਪ੍ਰੋਟੈਕਟਿਵ ਡਿਵਾਈਸਿਸ ਨੇ ਉਹ ਪਾਉਂਦੇ ਹਾਂ ਬੜੀ ਵਾਰ ਦੇਖਦੇ ਚੰਡੀਗੜ੍ਹ ਵਰਦੇ ਸਰ ਸੀਟ ਬੈਲਟ ਪਾ ਲੈਂਦੇ ਨੇ ਸਾਰੇ ਪੰਜਾਬ ਹਰਿਆਣਾ ਅਤੇ ਸੀਟ ਬੈਲਟ ਪਾਉਂਦੇ ਹੀ ਨੇ ਵੀ ਉੱਥੇ ਫਾਈਨ ਬੜਾ ਹੈ ਹੁਣ ਬਾਹਰ ਮੈਂ ਤੁਹਾਨੂੰ US ਨਿਊਯਾਰਕ ਦੀ ਗੱਲ ਸੁਣਾਉਂਦਾ ਅਸੀਂ ਟਾਈਮ ਸਕੇਅਰ ਤੋਂ ਰਾਤ ਨੂੰ ਵਾਪਸ ਆ ਰਹੇ ਟਾਈਮ ਸੀ ਤਕਰੀਬਨ 2:30-3 ਦਾ ਰਾਤ ਦੇ ਬੜਾ ਸੋਹਣਾ ਨਜ਼ਾਰਾ ਦੇਖ ਕੇ ਆ ਰਹੇ ਅਤੇ ਜੀ ਖਾਲੀ ਸੜਕਾਂ ਅਤੇ ਜੀ ਸਾਡੇ ਜਿਹੜੇ ਡਰਾਈਵਰ ਸਾਹਿਬ ਸੀਗੇ ਇੱਕ ਜਗ੍ਹਾ 'ਤੇ ਖੜ੍ਹ ਗਏ ਰੈੱਡ ਲਾਈਟ ਸੀ ਮੈਂ ਕਿਹਾ ਜੀ ਇਹ ਖੜ੍ਹੇ ਹੋਏ ਏਡੀ ਰਾਤ ਨੂੰ ਕੋਈ ਗੱਡੀ ਨਹੀਂ ਕੋਈ ਕੁਛ ਨਹੀਂ ਆ ਰਿਹਾ ਕਹਿੰਦੇ ਰੈੱਡ ਲਾਈਟ ਹੈ ਰੈੱਡ ਲਾਈਟ ਮੀਨਸ ਵੀ ਹੈਵ ਟੂ ਸਟੋਪ ਉੱਥੇ ਖੜ੍ਹੇ ਰਹੇ ਫੋਰ ਦੀ ਪ੍ਰੋਪਰ ਟਾਈਮ ਲਾਈਟ ਹੋਈ ਗ੍ਰੀਨ ਚੱਲ ਪਏ ਕੋਈ ਲੋਸ ਨਹੀਂ ਹੈ ਉਸ ਚੀਜ਼ ਦਾ ਲੇਕਿਨ ਇਹ ਜਿਹੜੀਆਂ ਹੈਬਿਟਸ ਨੇ ਸੇਫ ਡਰਾਈਵਿੰਗ ਦੀ ਉਹ ਨਾ ਤਾਂ ਅਸੀਂ ਆਪ ਫੋਲੋ ਕਰਦੇ ਹਾਂ ਅਤੇ ਆਪਣੇ ਬੱਚਿਆਂ ਨੂੰ ਇਹ ਸਿਖਾਉਂਦੇ ਹਾਂ ਕਿ ਦੇਖ ਲਾਲ ਬੱਤੀ ਕਿਵੇਂ ਟੱਪੀ ਦੀ ਹੈ ਕਿ ਆਹ ਦੇਖ ਲਾਈਨ ਕਿਵੇਂ ਤੋੜੀ ਦੀ ਹੈ ਫਾਟਕ ਬੰਦ ਹੋ ਜਾਵੇ ਤਾਂ 6 ਲਾਈਨਾਂ ਲੱਗ ਜਾਂਦੀਆਂ ਨੇ ਜਦਕਿ ਤੁਰ ਕੋਈ ਵੀ ਨਹੀਂ ਸਕਦਾ
ਸੋ ਬੜੀਆਂ ਡਰੰਕਨ ਡਰਾਈਵਿੰਗ, ਨਸ਼ੇ ਦੇ ਵਿੱਚ ਲਾਣਾ, ਤੁਸੀਂ ਰੋਜ਼ ਖਬਰਾਂ ਪੜ੍ਹਦੇ ਹੋ, ਮੈਨੂੰ ਬਹੁਤ ਦੁੱਖ ਹੁੰਦਾ ਕਿ ਉਹ ਮਾਂ ਪਿਓ, ਹੁਣ ਤੁਸੀਂ ਪਰਸੋਂ ਦੀ ਖਬਰ ਚੰਡੀਗੜ੍ਹ 'ਚ ਪੜ੍ਹੀ, ਕੋਈ 18 ਸਾਲ ਦਾ ਬੱਚਾ ਆਪਣਾ ਬਰਥਡੇ ਮਨਾਉਣ ਜਾ ਰਿਹਾ, ਰਾਤ ਨੂੰ 3:30 ਵਜੇ ਐਕਸੀਡੈਂਟ, ਹਾਈ ਸਪੀਡ ਹੋਇਆ ਉਹਦਾ ਅਤੇ ਹੋਰ ਗੱਡੀ ਦਾ, ਵਿੱਚ ਹੀ ਸੜ ਕੇ ਮਰ ਗਿਆ। ਇਹ ਬੱਚਿਆਂ ਨੇ ਉਦੋਂ ਇਹ ਨਹੀਂ ਸੋਚਿਆ ਕਿ ਮੈਂ 2 ਪੈਗ ਲਾਏ ਹੋਏ ਨੇ, ਮੇਰੀ ਸੈਂਸਿਸ 'ਚ ਮੈਂ ਨਹੀਂ ਹਾਂ, ਅਤੇ ਮੇਰੇ ਮਾਂ ਪਿਓ ਦੇ ਪਿੱਛੇ ਕੀ ਬੀਤੇਗੀ। ਉਹਨੇ ਕੋਈ ਵਿਚਾਰ ਨਹੀਂ ਕੀਤਾ। ਰੋਡ ਟ੍ਰੈਫਿਕ ਐਕਸੀਡੈਂਟ ਕਿੰਨੀ ਸਿੰਪਲ ਗੱਲ ਹੈ ਕਿ ਅਸੀਂ ਕਿਸੇ ਨੂੰ ਲਾਇਸੈਂਸ ਦੇਣ ਤੋਂ ਪਹਿਲਾਂ ਰੋਡ ਟ੍ਰੈਫਿਕ ਰੂਲਸ ਫੋਲੋ ਕਰੀਏ, ਉਹਨਾਂ ਦੇ ਫਾਈਨਸ ਲੱਗਣ, ਫਾਈਨ ਹੀ ਐਡਾ ਤਗੜਾ ਹੋਏ, ਇਹ ਨਹੀਂ ਵੀ 100 ਰੁਪਏ ਦਿੱਤੇ ਤਾਂ ਛੁੱਟ ਗਏ, ਫੋਨ ਕਰਾ ਰਹੇ ਹੁੰਦੇ ਨੇ, ਮਤਲਬ ਹੀ ਨਹੀਂ, ਪਰਚਾ ਕੱਟੇ ਬੰਦਾ ਦੇ ਹੱਥ ਫੜਾਏ, ਆਹ ਚਲਾਣ ਹੈ ਵੀ, ਤੂੰ ਬਿਨਾਂ ਸੀਟ ਬੈਲਟ ਦੇ ਸੀਗਾ, 5,000 ਰੁਪਏ ਫਾਈਨ ਹੈ, ਲੈ ਭਰ। ਬੰਦਾ ਅਗਲੀ ਸਾਰੀ ਉਮਰ ਸੀਟ ਬੈਲਟ ਲਾਏਗਾ। ਸੋ ਉਹ ਡਾਕਟਰ ਸਾਹਿਬ, ਬਹੁਤ ਜਿਹੜੀਆਂ ਬਾਰੀਕੀ ਵਾਲੀਆਂ ਗੱਲਾਂ ਨੇ, ਬਹੁਤ ਅੰਦਰ ਤੱਕ ਸਮਝਣ ਦੀ ਜ਼ਰੂਰਤ ਹੈ ਸਾਨੂੰ, ਪਰ ਅਜਿਹਾ ਹੋ ਕਿਉਂ ਨਹੀਂ ਰਿਹਾ? ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਸਾਡੀ ਉਮਰ ਤਾਂ 100 ਸਾਲ ਹੋ ਜਾਏ, ਲੇਕਿਨ ਅਸੀਂ ਕਰੀਏ ਕੁਛ ਨਾ, ਤੁਹਾਨੂੰ ਨਹੀਂ ਲੱਗਦਾ ਕਿ ਇੱਦਾਂ ਦਾ ਸਿਸਟਮ ਚੱਲ? ਦੂਜੀਆਂ ਗੱਲਾਂ ਮੈਂ ਕਰਾਂ, ਦੂਸਰੀ ਇਹ ਤਾਂ ਇੱਕ ਰੋਡ ਟ੍ਰੈਫਿਕ ਦੀ ਗੱਲ ਕੀਤੀ, ਦੂਸਰੀਆਂ ਬੜੀਆਂ ਸਿੰਪਲ ਗੱਲਾਂ ਨੇ ਪ੍ਰੀਵੈਂਟ ਕਰਨੀਆਂ। ਕੀ ਕਾਰਨ ਕੀ ਨੇ ਬਿਮਾਰੀਆਂ ਦੇ? ਸ਼ੂਗਰ ਦੀ ਬਿਮਾਰੀ, ਬਲੱਡ ਪ੍ਰੈਸ਼ਰ ਦੀ ਬਿਮਾਰੀ, ਵਰਤੋਂ ਕਰਨੀ ਨਸ਼ੇ ਵਾਲੀ ਚੀਜ਼ਾਂ ਦੀ, ਸਮੋਕਿੰਗ ਸਭ ਤੋਂ ਉੱਪਰ ਆਉਂਦਾ, ਫਿਰ ਸ਼ਰਾਬ, ਫਿਰ ਹੋਰ ਨਸ਼ੇ ਜਿਨ੍ਹਾਂ ਨੇ ਸਾਡੀ ਜਵਾਨੀ ਖਾ ਲਈ। ਤਾਂ ਇਹ ਜਿਹੜੀ ਸਾਰੀਆਂ ਚੀਜ਼ਾਂ ਨੇ, ਇਹਨਾਂ ਤੋਂ ਬਚਿਆ ਜਾ ਸਕਦਾ, ਬੜਾ ਸਿੰਪਲ ਤਰੀਕਾ ਹੈਗਾ। ਸਾਇੰਸ ਨੇ ਪ੍ਰੂਵ ਕਰਤਾ ਕਿ ਜੇ ਤੁਹਾਡੀ, ਅੱਜ ਕੱਲ੍ਹ ਬੜੀ ਵਾਰ ਤੁਸੀਂ ਸੁਣਿਆ ਹੋਣਾ ਵੀ ਕਰੋਨਾ ਦੇ ਟਾਈਮ ਦੇ ਵਿੱਚ ਸ਼ੂਗਰ ਦੇ ਮਰੀਜ਼ ਵੱਧ ਮਰ ਰਹੇ ਨੇ, ਇਹ ਲਾਈਨ ਕੋਈ ਵੀ ਨਹੀਂ ਧਿਆਨ ਨਾਲ ਪੜ ਰਿਹਾ, ਉਹ ਸ਼ੂਗਰ ਦੇ ਮਰੀਜ਼ ਮਰਦੇ ਨੇ ਜਿਹੜੇ ਕੰਟਰੋਲ ਨਹੀਂ ਕਰਦੇ ਸ਼ੂਗਰ। ਜਿਹੜੇ ਸ਼ੂਗਰ ਕੰਟਰੋਲ ਕਰਦੇ ਨੇ ਉਹਨਾਂ ਦਾ ਰਿਸਕ ਆਮ ਬੰਦੇ ਜਿੰਨਾ, ਉਹ ਨਹੀਂ ਜਿਹੜੇ ਵੱਧ ਰਿਸਕ 'ਤੇ ਨੇ, ਜਿਹਦਾ ਬਲੱਡ ਪ੍ਰੈਸ਼ਰ ਕੰਟਰੋਲਡ ਹੈ ਉਹ ਠੀਕ ਹੈ। ਸੋ ਕਿੰਨੀ ਸਿੰਪਲ ਚੀਜ਼ ਹੈ, ਹਜ਼ਾਰਾਂ ਸਾਡੇ ਕੋਲ ਚੀਜ਼ਾਂ ਨੇ, ਸਾਡੇ ਕੋਲ ਖੁਰਾਕ ਹੈ, ਅਸੀਂ ਉਸ ਤਰ੍ਹਾਂ ਖੁਰਾਕ ਖਾਈਏ। ਅਤੇ ਇਸ ਦਾ ਗੜ ਕੀ ਹੈ ਸਾਰੀ ਚੀਜ਼ਾਂ ਦਾ? ਮੋਟਾਪਾ। ਸੋ ਜੇ ਮੋਟਾਪਾ ਕੰਟਰੋਲ ਕਰੀਏ ਅੱਛੀ ਖੁਰਾਕ ਦੇ ਨਾਲ, ਅਸੀਂ ਬੜੇ ਲੱਕੀ ਹਾਂ। ਆਪਣੇ ਆਪ ਨੂੰ ਅਸੀਂ ਸਮਝਦੇ ਨਹੀਂ, ਅਸੀਂ ਸੋਚਦੇ ਹਾਂ ਬਾਹਰਲੇ ਬਹੁਤ ਸੋਹਣਾ ਖਾਣਾ ਖਾਂਦੇ, ਨਹੀਂ ਅਸੀਂ ਅੱਛਾ ਖਾਣਾ ਖਾਂਦੇ ਹਾਂ। ਜਿਹੜੀ ਰਿਫਾਈਨਡ ਕਣਕ ਹੁੰਦੀ ਹੈ, ਮੈਦਾ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਸਾਡੇ ਲਈ ਬਹੁਤ ਮਾੜਾ ਹੈ। ਲੇਕਿਨ ਕਣਕ ਜਿਹੜੀ ਹੋਲ ਵੀਟ ਹੈ ਉਹ ਬੈਸਟ ਹੈ। ਡਾਇਬਟੀਜ਼ ਦਾ ਰਿਸਕ ਘੱਟ ਜਾਂਦਾ ਜੇ ਅਸੀਂ ਹੋਲ ਵੀਟ ਵਰਤਦੇ ਹਾਂ। ਸੋ ਫਲ, ਸਬਜ਼ੀਆਂ, ਗ੍ਰੇਨਸ ਲੈਣੇ, ਰਾਗੀ ਖਾਓ, ਬਾਜਰੇ ਦੀ ਰੋਟੀ ਖਾਓ, ਮਿਕਸ ਕਰੋ, ਛੋਲਿਆਂ ਦਾ ਆਟਾ ਲਓ, ਕਣਕ ਲਓ, ਸਬਜ਼ੀਆਂ ਲਓ, ਫਲ ਲਓ, ਮੀਟ ਘੱਟ ਵਰਤੋ, ਹਫ਼ਤੇ 'ਚ 1 ਵਾਰ ਜਾਂ 2 ਵਾਰ ਤੋਂ ਵੱਧ ਕਦੇ ਨਹੀਂ ਹੋਣਾ ਚਾਹੀਦਾ। ਜਿੰਨਾ ਪ੍ਰੋਸੈਸਡ ਫੂਡਸ ਨੇ ਉਹਨਾਂ ਦੀ ਘੱਟ ਵਰਤੋਂ ਘੱਟ ਕਰੋ। ਅਸੀਂ ਸਾਡੇ ਦੇਸ਼ ਦੇ ਵਿੱਚ, ਜੇ ਅਸੀਂ, ਤੁਹਾਡਾ ਕਹਿਣ ਦਾ ਭਾਵ ਇਹ ਹੈ ਸਾਫ਼ ਸਾਫ਼ ਕਿ ਅਸੀਂ ਪ੍ਰੋਸੈਸਡ ਫੂਡ ਨੂੰ ਆਪਣੀ ਜ਼ਿੰਦਗੀ 'ਚੋਂ ਮਾਈਨਸ ਕਰ ਦਈਏ ਅਤੇ ਅਸੀਂ ਜਿਹੜੀ ਜ਼ਿੰਦਗੀ ਵਾਲੀ ਲਾਈਨ ਉਹਨੂੰ ਪਲੱਸ ਕਰ ਸਕਦੇ ਹਾਂ। ਪ੍ਰੋਸੈਸ ਫੂਡ ਘਟਾਓ, ਸੋਫਟ ਡਰਿੰਕਸ ਕਦੇ ਨਾ ਪੀਓ ਸਿਵਾਏ ਖੰਡ ਦੇ, ਉਹਦਾ ਉਹ ਸਮਝਾਓ ਤੁਸੀਂ ਬਹੁਤ। ਸੋਫਟ ਡਰਿੰਕਸ ਜੇ ਤੁਸੀਂ ਕਦੇ ਕੰਟੈਂਟਸ ਪੜ੍ਹਨ ਦੀ ਕੋਸ਼ਿਸ਼ ਕਰੋ, ਪਾਣੀ, ਸ਼ੂਗਰ, ਸਮ ਕੋਲਾ, ਉਹਨਾਂ ਦਾ ਸੀਕਰੇਟ ਫਾਰਮੂਲਾ, ਅਤੇ ਕਾਰਬਨ ਡਾਈਆਕਸਾਈਡ, ਆਹ 4 ਚੀਜ਼ਾਂ ਨੇ। ਇੱਕ ਕੋਕ ਦੀ ਬੋਤਲ ਦੇ ਵਿੱਚ ਇੰਨੀ ਖੰਡ ਹੈ, ਘੱਟੋ ਘੱਟ 3 ਤੋਂ 4 ਵੱਡੇ ਚਮਚੇ ਭਰ ਕੇ ਖੰਡ ਹੈ। ਅਤੇ ਸ਼ੂਗਰ ਖਾਣ ਦਾ ਮਤਲਬ ਹੈ ਕਿ ਅਸੀਂ ਉਹ ਕੈਲਰੀ ਲੈ ਰਹੇ ਹੋ, ਤੁਸੀਂ ਕੰਜ਼ਿਊਮ ਨਹੀਂ ਕਰ ਰਹੇ, ਬੈਠੇ ਬੈਠੇ ਕੋਕ ਪੀ ਰਹੇ ਹੋ, ਟੀਵੀ ਦੇ ਅੱਗੇ ਬੈਠੇ ਹੋ, ਨਾਲ ਆਲੂ ਦੇ ਚਿਪਸ ਖਾ ਰਹੇ ਹੋ, ਅਤੇ ਨਾਲ ਕੋਕ ਪੀ ਰਹੇ ਹੋ, ਨਾਲ ਫਰਾਈਜ਼ ਖਾ ਰਹੇ ਹੋ। ਸੋ ਕੀ ਬਣ ਗਿਆ? ਪੋਟੈਟੋ, ਕਾਊਚ ਪੋਟੈਟੋ ਜਿਹਨੂੰ ਕਹਿੰਦੇ, ਕਾਊਚ 'ਤੇ ਬੈਠੇ ਆਪਣਾ। ਸੋ ਇਹ ਚੀਜ਼ਾਂ, ਮੋਟਾਪਾ ਜਿਹੜਾ ਹੈ, ਅਤੇ ਖਾਸ ਕਰ ਜਿਹੜਾ ਪੇਟ ਦੇ ਆਸ ਪਾਸ ਮੋਟਾਪਾ ਹੁੰਦਾ, ਇਹ ਸ਼ੂਗਰ ਅਤੇ ਬਲੱਡ ਪ੍ਰੈਸ਼ਰ ਅਤੇ ਜਿਗਰ ਦੇ ਰੋਗਾਂ ਦਾ ਫਰਟਾਈਲ ਗਰਾਊਂਡ ਹੈ। ਇੱਥੋਂ ਸ਼ੁਰੂ ਹੋਣੀਆਂ ਤਿੰਨੋਂ ਬਿਮਾਰੀਆਂ। ਰੈਗੂਲਰ ਐਕਸਰਸਾਈਜ਼ ਕਰੋ, ਹਰੇਕ ਬੰਦਾ ਇਹ 100 ਖਾ ਲਏ ਕਿ ਮੈਂ ਹਫ਼ਤੇ ਦੇ ਵਿੱਚ 150 ਮਿੰਟ ਐਕਸਰਸਾਈਜ਼ ਕਰਨੀ ਹੈ। 150 ਮਿੰਟ, 150 ਮਿੰਟ ਦਾ ਕਿੰਨਾ ਸਿੰਪਲ ਜਿਹਾ ਮਤਲਬ ਹੈ ਕਿ 5 ਦਿਨ ਕਰਨੀ ਹੈ, ਰੋਜ਼ ਦੀ 30 ਮਿੰਟ ਕਰਨੀ ਹੈ। ਉਹ ਫਾਸਟ ਵਾਕਿੰਗ ਹੋ ਸਕਦੀ ਹੈ, ਰਨਿੰਗ ਹੋ ਸਕਦੀ ਹੈ, ਜੋਗਿੰਗ, ਸਾਈਕਲਿੰਗ, ਸਵਿਮਿੰਗ ਜਾਂ ਕੋਈ ਵੀ ਗੇਮ। ਸਾਰੀ ਉਮਰ ਵਧਾਓ ਫਾਰਮੂਲੇ ਦੱਸ ਰਹੇ ਤੁਸੀਂ ਅੱਜ, ਇਹ ਮੈਂ ਤੁਹਾਨੂੰ ਗੁਰ ਦੱਸਦੇ, ਅਤੇ ਇਹਨਾਂ ਨੂੰ ਫੋਲੋ ਕਰੋ ਐਂਡ
ਸਭ ਤੋਂ ਵੱਡੀ ਚੀਜ਼ ਸਟ੍ਰੈਸ ਛੱਡੋ ਜ਼ਿੰਦਗੀ 'ਚ। ਕਦੇ ਵੀ ਇਹ ਨਾ ਸੋਚਦਾ ਕੋਈ ਫਾਰਮੂਲਾ ਹੈ ਕਿ ਸਟ੍ਰੈਸ ਆਵੇ ਨਾ। ਸਟ੍ਰੈਸ ਹਰ ਕਿਸੇ ਨੂੰ ਆਉਂਦਾ, ਸਟ੍ਰੈਸ ਨੂੰ ਸਿਰਫ ਫਾਈਟ ਕਿਵੇਂ ਕਰਨਾ, ਮੈਨੇਜਮੈਂਟ, ਸਟ੍ਰੈਸ ਮੈਨੇਜਮੈਂਟ, ਮੈਨੇਜਮੈਂਟ ਕਿਵੇਂ ਕਰਨੀ। ਇਹ ਨਹੀਂ ਹੋ ਸਕਦਾ ਕਿ ਜਿਵੇਂ ਅਸੀਂ ਕਹਿੰਦੇ ਹਾਂ ਨਾ, ਬੜੇ ਲੋਕ ਮੈਨੂੰ ਕਹਿੰਦੇ ਨੇ ਅਸੀਂ ਰੋਜ਼ ਮੰਦਰ ਗੁਰਦੁਆਰੇ ਜਾਂਦੇ ਹਾਂ, ਸਾਨੂੰ ਸੁੱਖ ਦੁੱਖ ਕਦੇ ਨਹੀਂ, ਸਾਨੂੰ ਦੁੱਖ ਕਦੇ ਨਹੀਂ ਆਏਗਾ। ਇਹ ਨਹੀਂ ਹੁੰਦਾ, ਦੁੱਖ ਵੀ ਆਏਗਾ ਸੁੱਖ ਵੀ ਆਏਗਾ ਜ਼ਿੰਦਗੀ 'ਚ, ਉਸ ਨੂੰ ਜਰਨ ਦਾ ਸਿਰਫ ਤਰੀਕਾ ਸਿੱਖਣਾ। ਇਕਵੈਨੀਮਿਟੀ ਲਾਈਫ ਦੇ ਵਿੱਚ ਲਿਆਉਣੀ ਹੈ, ਇੱਕ ਫਲੈਟ ਲਾਈਨ ਰੱਖੇ, ਐ ਨਾ ਹੋਏ ਖੁਸ਼ੀ ਆਈ ਉੱਪਰ ਨੂੰ, ਦੁੱਖ ਆਏ ਤਾਂ ਥੱਲੇ ਵੜ ਜਾਈਏ। ਇਹ ਵਾਲੀ ਲਾਈਫ ਨਹੀਂ, ਸਮੂਥ ਲਾਈਫ ਲਵਾਂਗੇ ਤਾਂ ਠੀਕ, ਦੁੱਖ ਆਵੇ ਤਾਂ ਵੀ ਠੀਕ, ਸੁੱਖ ਆਵੇ ਤਾਂ ਵੀ ਠੀਕ। ਅਤੇ ਡਾਕਟਰ ਸਾਹਿਬ, ਫਿਰ ਥੋੜ੍ਹਾ ਜਿਹੜਾ ਖੇਤਰ ਹੈਗਾ ਮੈਡੀਸਨ ਦਾ ਖੇਤਰ ਹੈ, ਤੁਸੀਂ ਕਿਹੜੀ, ਅੱਜ ਕੱਲ੍ਹ ਦਵਾਈਆਂ ਦੀ ਪ੍ਰਵਿਰਤੀ ਵੀ ਬੜੀ, ਮਾਫ਼ ਕਰਨਾ ਥੋੜ੍ਹਾ ਪ੍ਰੋਫੈਸ਼ਨ ਹੈ ਪਰ ਮੈਂ ਤੁਹਾਨੂੰ ਇਹ ਸਵਾਲ ਪੁੱਛ ਰਿਹਾ, ਦਵਾਈਆਂ ਕਿਸੇ ਚੀਜ਼ ਦਾ ਹੱਲ ਹੋ ਸਕਦੀਆਂ ਨੇ? ਦੇਖੋ, ਦੋ ਤਰ੍ਹਾਂ ਦੀ ਦਵਾਈਆਂ ਦੀ ਮੈਂ ਗੱਲ ਕਰਾਂ। ਪਹਿਲਾਂ ਜਿਹੜੀਆਂ ਬਿਮਾਰੀਆਂ ਤੋਂ ਬਚਾਉਂਦੀਆਂ ਨੇ, ਜਿਹਨੂੰ ਅਸੀਂ ਕਹਿੰਦੇ ਹਾਂ ਵੈਕਸੀਨਸ, ਸੋ ਬੱਚਿਆਂ ਨੂੰ ਬਿਮਾਰੀਆਂ ਤੋਂ ਬਚਾਉਣ ਲਈ ਘੱਟੋ ਘੱਟ 6-7-8 ਬਿਮਾਰੀਆਂ ਤੋਂ ਬਚਾਉਣ ਲਈ ਇਹ ਵੈਕਸੀਨਸ ਅਵੇਲੇਬਲ ਨੇ, ਜਿਹੜੀਆਂ ਕਿ ਬਹੁਤ ਸਹਾਇਕ ਨੇ, ਜਿਨ੍ਹਾਂ ਨੇ ਬੱਚਿਆਂ ਨੂੰ ਬਿਮਾਰੀਆਂ ਤੋਂ ਬਚਾਇਆ, ਲੰਬੀ ਜ਼ਿੰਦਗੀ ਦਿੱਤੀ ਹੈ। ਹੁਣ ਕੁਛ ਵੈਕਸੀਨ ਵੱਡਿਆਂ ਲਈ ਵੀ ਆਈਆਂ ਨੇ, ਖਾਸ ਕਰ ਇੱਕ ਔਰਤਾਂ ਲਈ HPV ਵੈਕਸੀਨ, ਹਿਊਮਨ ਪੈਪੀਲੋਮਾ ਵਾਇਰਸ ਵੈਕਸੀਨ, ਇਹ ਪ੍ਰੂਵ ਹੈ ਕਿ ਇਹ ਲਗਾਉਣ ਦੇ ਨਾਲ ਜਿਹੜਾ ਕੈਂਸਰ ਹੈ ਸਰਵਿਕਸ ਦਾ, ਮਤਲਬ ਕਿ ਯੂਟਰਸ ਆ ਜਿਹੜਾ ਮੂੰਹ ਹੁੰਦਾ, ਉਹਦਾ ਕੈਂਸਰ ਪ੍ਰੀਵੈਂਟ ਹੋ ਸਕਦਾ। ਪਹਿਲੀ ਵੈਕਸੀਨ ਜਿਹੜੀ ਕੈਂਸਰ ਦੇ ਅਗੇਂਸਟ ਹੈ। ਇਸੇ ਤਰੀਕੇ ਨਾਲ ਜਿਹੜੇ ਸ਼ੂਗਰ ਦੇ ਮਰੀਜ਼ ਨੇ, ਜਿਨ੍ਹਾਂ ਦੀ ਬਾਈ ਚਾਂਸ ਸਪਲੀਨ ਕੱਟੀ ਜਾ ਚੁੱਕੀ ਹੈ, ਉਹਨਾਂ ਨੂੰ ਹਰ ਸਾਲ ਫਲੂ ਦਾ ਸ਼ੋਟ ਜਾਂ ਨਿਊਮੋਕੋਕਲ ਵੈਕਸੀਨ, ਇਹ ਅਡਲਟਸ ਲਈ ਨੇ। ਸੋ ਇਹਨਾਂ ਨੂੰ ਛੱਡ ਕੇ ਜਿਹੜੀ ਵੀ ਟ੍ਰੀਟਮੈਂਟ ਕਿਸੇ ਬਿਮਾਰੀ ਦੀ ਹੋਣੀ ਹੈ, ਉਹ ਦੋ ਤਰੀਕੇ ਹੋਣੇ ਨੇ। ਹੋਲਿਸਟਿਕ ਟ੍ਰੀਟਮੈਂਟ ਅਸੀਂ ਕਹਿੰਦੇ ਹਾਂ, ਹੋਲਿਸਟਿਕ ਟ੍ਰੀਟਮੈਂਟ ਦਾ ਮਤਲਬ ਹੈ, ਐਟਲੀਸਟ ਮੈਂ ਇਹ ਪਰਸਿਊ ਕਰਦਾ। ਬਹੁਤ ਸਾਰੇ ਮੇਰੇ ਕਲੀਗਸ ਨੇ ਜਿਹੜੇ ਕਹਿੰਦੇ ਦਵਾਈ ਲਿਖੀ ਚੱਲ ਜਾ, ਮੈਂ ਹਮੇਸ਼ਾ ਇਹ ਟਰਾਈ ਕਰਦਾ ਕਿ ਹੋਲਿਸਟਿਕ ਟ੍ਰੀਟਮੈਂਟ ਦਾ ਮਤਲਬ ਹੈ ਕਿ ਅਸੀਂ ਮਰੀਜ਼ ਨੂੰ ਸਮਝਾ ਸਕੀਏ ਕਿ ਤੂੰ ਜੀਵਨ ਸ਼ੈਲੀ ਤੇਰੀ ਕੀ ਹੋਣੀ ਚਾਹੀਦੀ, ਲਾਈਫ ਸਟਾਈਲ ਮੈਨੇਜਮੈਂਟ, ਇਹ ਪਾਰਟ ਹੈ, ਇਹ ਸਾਨੂੰ ਪੜ੍ਹਾਇਆ ਜਾਂਦਾ, ਮੈਡੀਸਨ ਦਾ ਵੀ ਪਾਰਟ ਹੈ। ਬਿਲਕੁਲ, ਸਾਡੀ ਐਲੋਪੈਥਿਕ ਮੈਡੀਸਨ 'ਚ ਲਾਈਫ ਸਟਾਈਲ ਮੈਨੇਜਮੈਂਟ ਨੰਬਰ 1 ਤੇ ਆਉਂਦਾ, ਲੇਕਿਨ ਇਹ ਸਭ ਤੋਂ ਔਖਾ ਹੈ ਪ੍ਰੈਕਟਿਸ ਕਰਨਾ। ਕਿਸੇ ਨੂੰ ਵੀ ਕਹਿਣਾ ਕਿ ਤੂੰ 150 ਮਿੰਟ ਐਕਸਰਸਾਈਜ਼ ਕੀਤੀ, ਤੂੰ ਮੈਨੂੰ ਅਗਲੇ ਮਹੀਨੇ ਜਦ ਆਏਗਾ ਚਾਰਟ ਲਾ ਕੇ ਦਿਖਾਏਗਾ ਕਿੰਨੇ, 6:20 ਤੋਂ 6:50 ਤੱਕ ਤੂੰ ਸੈਰ ਕੀਤੀ, ਉਹ ਤਾਂ ਡਾਕਟਰ ਬਦਲ ਲੂਗਾ ਜੀ। ਬਿਲਕੁਲ, ਤੂੰ ਸਮੋਕਿੰਗ ਛੱਡੀ, ਤੂੰ ਸ਼ਰਾਬ ਦੀ ਵੱਧ ਵਰਤੋਂ ਛੱਡੀ, ਇਹ ਚੀਜ਼ਾਂ ਜੇ ਅਸੀਂ ਫੋਲੋ ਕਰਦੇ ਹਾਂ, ਨਮਕ ਡਾਈਟ ਦੇ ਵਿੱਚ ਘੱਟ ਕੀਤਾ, ਤੂੰ ਸੋਫਟ ਡਰਿੰਕਸ ਨਹੀਂ ਪੀਤੇ, ਇਟ ਇਜ਼ ਹੈਲਦੀ। ਇਹ ਲਾਈਫ ਸਟਾਈਲ ਮੈਨੇਜਮੈਂਟ ਆ, ਜਿਹੜੀ ਕਿ ਪ੍ਰੂਵਨ ਚੀਜ਼ਾਂ ਨੇ, ਇਹਨਾਂ ਨੇ ਤੁਹਾਡੀ ਜ਼ਿੰਦਗੀ ਲੰਬੀ ਕਰਨੀ ਕਰਨੀ ਆ। ਸੈਕਿੰਡ, ਫਿਰ ਅਸੀਂ ਦਵਾਈਆਂ ਦੇ ਨਾਲ ਉਹ ਬਿਮਾਰੀ ਨੂੰ ਕੰਟਰੋਲ ਕਰਨਾ। ਇਹ ਜਿਹੜੀਆਂ ਲਾਈਫ ਸਟਾਈਲ ਦੀਆਂ ਬਿਮਾਰੀਆਂ ਨੇ ਨਾ, ਇਹਨਾਂ ਨੂੰ ਪ੍ਰੀਵੈਂਟ ਨਹੀਂ ਕੀਤਾ ਜਾ ਸਕਦਾ। ਆਲਦੋ ਕੁਛ ਤਰੀਕਾ ਨੇ, ਵੀ ਤੁਸੀਂ ਵੇਟ ਕੰਟਰੋਲ ਕਰੋ ਤਾਂ ਕੁਛ ਵੀ ਨਹੀਂ ਹੁੰਦਾ, ਤੁਹਾਡੇ ਜੀਨਸ ਕਿੰਨੇ ਹੀ ਮਾੜੇ ਹੋਣ, ਜੇ ਤੁਸੀਂ ਵੇਟ ਕੰਟਰੋਲ ਕਰ ਰੱਖਿਆ ਕੋਈ ਬਿਮਾਰੀ ਨਹੀਂ ਹੁੰਦੀ, ਨਾ ਸ਼ੂਗਰ ਹੋਏਗਾ, ਨਾ ਬਲੱਡ ਪ੍ਰੈਸ਼ਰ ਹੋਏਗਾ, ਨਾ ਲਿਵਰ ਦੀ ਬਿਮਾਰੀ ਹੋਏਗੀ। ਲੇਕਿਨ ਜੇ ਤੁਹਾਡੇ ਜੀਨਸ ਮਾੜੇ ਨੇ, ਅਨਲੱਕੀਲੀ ਸਾਡੇ ਪੰਜਾਬੀਆਂ ਦੇ ਜਿਹੜੇ ਜੀਨਸ ਨੇ, ਉਹ ਹਰੇਕ ਇਸ ਤਰ੍ਹਾਂ ਦੀ ਬਿਮਾਰੀ ਦੇ ਲਈ ਬਣੇ ਹੋਏ ਨੇ, ਬਹੁਤ ਰਿਸਕ ਹੈ। ਅਸੀਂ, ਸਾਡੀ ਡਾਈਟ ਕੋਈ ਇੰਨੀ ਖਰਾਬ ਨਹੀਂ ਹੈ, ਤੁਸੀਂ ਅਮਰੀਕਾ ਜਾ ਕੇ ਕਦੇ ਦੇਖਿਓ ਜਿਹੜਾ ਉਹਨਾਂ ਦਾ ਕੋਕ ਦਾ ਸਾਈਜ਼ ਹੁੰਦਾ, ਜਿਹੜਾ ਤੁਸੀਂ ਉੱਥੇ ਬਰਗਰ ਔਡਰ ਕਰਦੇ ਹੋ, ਸਾਡੇ ਤੋਂ ਇਸ ਸਾਈਜ਼ ਦਾ ਬਰਗਰ ਹੀ ਨਹੀਂ ਹੁੰਦਾ, ਜਿੰਨਾ ਉਹਦੇ ਵਿੱਚ ਮੀਟ ਹੁੰਦਾ ਅਸੀਂ ਤਾਂ ਖਾ ਵੀ ਨਹੀਂ ਸਕਦੇ ਉਹਨਾਂ। ਉਹ ਇੰਨੀ ਮਾੜੀ ਡਾਈਟ ਨਹੀਂ ਹੈ ਸਾਡੀ, ਲੇਕਿਨ ਇਹਦੇ ਕਈ ਰੀਜ਼ਨਸ ਨੇ ਕਿ ਸਦੀਆਂ ਤੋਂ ਅਸੀਂ ਡਿਪਰਾਈਵਡ ਰਹੇ ਹਾਂ, ਬਹੁਤ ਜ਼ਿਆਦਾ ਕੈਲਰੀ ਸਾਨੂੰ ਮਿਲੀਆਂ ਨਹੀਂ, ਅਸੀਂ ਗਰੀਬੀ 'ਚ ਦੇਸ਼ ਕੱਟਿਆ। ਹੁਣ ਜਦੋਂ ਡਾਈਟ ਐਕਸੈਸ ਆ ਜਾਂਦੀ ਹੈ ਨਾ, ਤਾਂ ਫਿਰ ਇਹ ਬਿਮਾਰੀਆਂ ਆ ਜਾਂਦੀਆਂ ਨੇ, ਲੋੜ ਤੋਂ ਵੱਧ ਜਿਹੜੀ ਚੀਜ਼ ਆ, ਲੋੜ ਤੋਂ ਵੱਧ। ਮੈਂ ਹੁਣ ਤੁਹਾਨੂੰ ਦੱਸਾਂ, ਗੱਲ ਕਰਾਂ ਚੰਡੀਗੜ੍ਹ ਦੀ, ਇੱਕ ICMR ਹੈ ਸਾਡੀ, ਉਹਨਾਂ ਨੇ ਇੱਕ ਸਰਵੇ ਕੀਤਾ ਕਿ ਕਿੰਨੀਆਂ ਬਿਮਾਰੀਆਂ ਨੇ ਸਾਰੇ ਇੰਡੀਆ ਦੇ ਵਿੱਚ, ਉਹਨਾਂ ਨੇ ਦੇਖਿਆ ਵੀ ਚੰਡੀਗੜ੍ਹ ਦਾ ਨੰਬਰ ਪਹਿਲੇ 'ਤੇ ਪਹੁੰਚਿਆ ਪਿਆ। ਉਹ ਡਾਕਟਰ ਸਾਹਿਬ, ਮਾਫ਼ ਕਰਨਾ ਤੁਹਾਨੂੰ ਵਿੱਚ ਰੋਕ ਰਿਹਾ, ਔਰ ਇੱਕ ਸ਼ੌਕਿੰਗ ਨਿਊਜ਼ ਤਾਂ ਮੈਂ ਇਹ ਦੇਖ ਰਿਹਾ ਸੀ ਕਿ ਸਾਡੇ ਪਿੰਡਾਂ ਵਾਲੇ ਸ਼ਹਿਰਾਂ ਦੇ ਮੁਕਾਬਲੇ ਜ਼ਿਆਦਾ ਸ਼ੂਗਰ ਦਾ ਸ਼ਿਕਾਰ ਹੋ ਰਹੇ ਨੇ।
अजे तक नहीं है नहीं, मैं सर्वे पढ़ रहा सी जी। शायद मेरी नॉलेज नहीं होएगा एज सच जो सर्वे अजे तक आए ने शहर ज्यादा ही है लेकिन चंडीगढ़ उन्होंने की देखे भी जी माइग्रेंट पॉपुलेशन आई है उन्होंने शुगर बहुत है यूपी बिहार जबकि नॉर्मल यूपी बिहार च है नहीं इन्नी शुगर रीजन की है यही कि ऑल ऑफ ए सडन वो इतने आते हैं इतने उन्होंने फास्ट फूड ईजीली अवेलेबल है सो उन्होंने ये बीमारियां होने लग गई। बड़ी इंट्रस्टिंग गल्लां तुसीं जिहड़ियां कर रहे हो पर समा है जिहड़ा वो इजाजत नहीं दिंदा असीं कोशिश करांगे अगली बार तुहानूं होर इस उम्र वधाऊ सीरीज च असीं तुहानूं होर अगे लैके आईए जरूर। पर जांदे जांदे अपनी जिंदगी का की किहड़ा फार्मूला दसोंगे हुण तक माशाल्लाह तुसीं बिल्कुल फिट फाट हो की फार्मूला एक सूत्र की अपनाया होया तुसीं जिंदगी च। मैं जो टीच करना मैं उन्हूं प्रैक्टिस करना मैं अपने सब पेशेंट्स नूं यही कुछ टीच करदा हूँ तो मैं वही प्रैक्टिस करदा। लाइफ असी पैदा होंने लेकिन इसका परला कोना जिहड़ा है वह सानू नहीं पता किस दिन वो अखीरला साह होना है ये नहीं पता। सो हरेक दिन नूं अखीरले दिन वांग जियो इंजॉय लाइफ इन मॉडरेशन। हाँ मेरा प्रिंसिपल सब कुछ करो इन मॉडरेशन एक्सेप्ट कई चीज़ों से मॉडरेशन भी नहीं होंगी फॉर दैट मैटर स्मोकिंग ते ड्रग्स ये मॉडरेशन भी ठीक नहीं है पर बाकी चीज़ा इन मॉडरेशन लाइफ जियो इंजॉय एवरीडे लंबी जिंदगी आपे हो जानी। बहुत बहुत शुक्रिया जी डॉक्टर साहब बड़िया कीमती गल्लां और बड़िया सुचज्जियां जिहड़ियां गल्लां ने बहुत सौखे शब्दों के डाक्टरी भाषा के ना समझा के तुसी आप बोलचाल की भाषा च समझाई है हकीकत टीवी पंजाबी नूं तुसी बड़ा अपना बेशकीमती टाइम दिता इसलिए थोड़ा बहुत बहुत शुक्रिया। थैंक यू धन्यवाद जी। सो ये सर डॉक्टर गुरपाल सिंह जिहड़े कि मैडिसन के प्रोफेसर ने रजिंद्रा हस्पताल दे विच उन्होंने बड़िया ही असी कह सकते कि बड़ी सूखम गल्लां अज कैमरे सामने कीतियां ने और मैनूं लगता है कि जेकर असी अपनी जिंदगी दे विच इन्हां गल्लां नूं अपना लीए उन्हों फॉलो कर लिए अपडेट होंदे रहिए तो साड़ियाँ जिहड़ियां उमरां ने साड़ी जिंदगी है असी वो वधा भी सकते हैं और नालों नाल असी आर्थिक तौर पर भी समाजिक तौर पर भी तो असी जिहड़ा कह सकते हैं परिवारिक तौर पर भी जिहड़ियां सांझां ने वो इसे फार्मूले के तहत वधा सकते हैं जिंदगी के नाल नाल इसे फार्मूले तहत अपनियां सांझां भी वधा सकते हैं। सो ये गलबात थोनों किवें लगी इस बाबत अगर थोड़े किसी के भी मन के कोई शंका कोई सवाल हमेशा की तरह रहिंदा है तो वो तुसी साड़े नाल जरूर कमेंट बॉक्स के साझा करो असी कोशिश करांगे डॉक्टर गुरपाल होना तो अगले एपीसोड दे विच उन्हां दा गल्लां दा जिहड़ा जवाब लै सके। सो बहुत बहुत शुक्रिया फिलहाल इस गलबात नूं इत्थे ही खत्म करन दी दिवाग्या धन्यवाद।